ਸਤਿ ਸ਼੍ਰੀ ਅਕਾਲ ਮੈਂ ਸੋਮ ਸਹੋਤਾ ਤੇ ਤੁਸੀਂ ਵੇਖ ਰਹੇ ਹੋ ਏਵਨ ਪੰਜਾਬੀ ਟੀਵੀ। ਜਾਲੀ ਐਸਸੀ ਦੇ ਸਰਟੀਫਿਕੇਟ ਬਣਾਉਣ ਵਾਲਿਆਂ ਦੀ ਖੈਰ ਨਹੀਂ ਹੈ ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ 13 ਤਾਰੀਖ ਹੈ ਔਰ ਪੰਜਾਬ ਸਰਕਾਰ ਦੇ ਵੱਲੋਂ ਇੱਕ ਕਿਹੜੀ ਕਮੇਟੀ ਸੰਗਠਿਤ ਕੀਤੀ ਗਈ ਸੀ ਔਰ ਉਹਨਾਂ ਦੇ ਨਾਲ ਅੱਜ ਉਹਨਾਂ ਲੋਕਾਂ ਦੀ ਮੀਟਿੰਗ ਸੀ ਜਿਨ੍ਹਾਂ ਲੋਕਾਂ ਨੇ ਬੀੜਾ ਚੁੱਕਿਆ ਹੈ, ਜਿਹਦੇ ਵਿੱਚ ਪ੍ਰੋਫੈਸਰ ਹਰਨੇਕ ਸਿੰਘ ਜੀ ਨੇ ਜੋ ਮਾਸ਼ਾਅੱਲਾ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਪੂਰੇ ਮਸਲੇ ਦੇ ਨਾਲ ਜੁੜੇ ਹੋਏ ਨੇ ਔਰ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਜਾਲੀ ਸਰਟੀਫਿਕੇਟ ਬਣਾ ਕੇ ਕਿਸੇ ਗਰੀਬ ਦੇ ਹੱਕ ਦੇ ਉੱਪਰ ਡਾਕਾ ਮਾਰਿਆ ਹੈ, ਅੱਜ ਮੀਟਿੰਗ ਜਿਹੜੀ ਹੈ ਉਸ ਮੀਟਿੰਗ ਵਿੱਚ ਕਿਹੜੇ ਕਿਹੜੇ ਪਹਿਲੂਆਂ ਤੇ ਗੱਲਬਾਤ ਹੋਈ ਹੈ ਔਰ ਜਿਹੜੇ 1300 ਦੇ ਕਰੀਬ ਜਾਂਚ ਵਿੱਚ ਸਹੀ ਪਾਏ ਗਏ ਨੇ ਕੀ ਉਹਨਾਂ ਤੇ ਕਦੋਂ ਕਾਰਵਾਈ ਹੋਏਗੀ। ਪ੍ਰੋਫੈਸਰ ਹਰਨੇਕ ਸਿੰਘ ਜੀ ਖੁਦ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅੱਛਾ ਸਰ, ਤੁਹਾਡੀ ਅੱਜ ਪੰਜਾਬ ਦੇ ਕੈਬਨਿਟ ਮੰਤਰੀਆਂ ਨਾਲ ਮੀਟਿੰਗ ਸੀਗੀ ਔਰ ਕਿਸ ਤਰ੍ਹਾਂ ਮੀਟਿੰਗ ਦਾ ਮਾਹੌਲ ਰਿਹਾ ਔਰ ਕਿਹੜੇ ਕਿਹੜੇ ਮੁੱਦੇ ਤੇ ਗੱਲਬਾਤ ਹੋਈ ਹੈ ਸਰ? ਸੋਤਾ ਸਾਹਿਬ, ਅੱਜ ਦਾ ਜਿਹੜਾ ਮਾਹੌਲ ਹੈ ਉਹ ਬੜਾ ਸਿਰਜਣਕਾਰੀ ਸੀ, ਪੋਜ਼ਿਟਿਵ ਸੀ, ਬੜਾ ਕਾਮਯਾਬੀ ਵਾਲਾ ਸੀ। ਸਾਰੀ ਸਮੱਸਿਆ ਜਿਹੜੀ ਹੈ ਉਹ ਬੜੇ ਅੱਛੇ ਤਰੀਕੇ ਨਾਲ ਸੁਣੀ ਗਈ ਹੈ ਔਰ ਅਸੀਂ ਕਾਫੀ ਹੱਦ ਤੱਕ ਕਾਮਯਾਬ ਰਹੇ ਹਾਂ। ਇਹ ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਜੀ ਕਿ ਅੱਜ 22 ਲੋਕਾਂ ਦੇ ਜਾਲੀ ਜਾਤੀ ਸਰਟੀਫਿਕੇਟ ਨੇ ਉਹ ਕੈਂਸਲ ਹੋਏ ਨੇ। ਮੀਟਿੰਗ ਤੋਂ ਤੁਰੰਤ ਬਾਅਦ ਆਪਣੇ ਮੰਤਰੀ ਜੀ ਨੇ ਆਰਡਰ ਕੱਢਿਆ, ਆਰਡਰ ਦਿੱਤਾ ਔਰ 22 ਲੋਕਾਂ ਦੇ ਜਾਲੀ ਜਾਤੀ ਸਰਟੀਫਿਕੇਟ ਕੈਂਸਲ ਵੀ ਹੋ ਚੁੱਕੇ ਨੇ। ਨਹੀਂ ਕੈਂਸਲ ਹੋ ਚੁੱਕੇ ਨੇ ਪ੍ਰੋਫੈਸਰ ਸਾਹਿਬ, ਜਾਂ ਉਹਨਾਂ ਦੇ FIR ਦਰਜ ਹੋ ਚੁੱਕੀ ਹੈ? ਉਹ ਵੀ ਹੋਏਗੀ ਜੀ, ਕੈਂਸਲ ਹੋ ਗਏ ਨੇ ਔਰ ਆਰਡਰ ਕਰ ਦਿੱਤਾ ਹੈ ਕਿ ਉਸ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ ਸ਼ੁਰੂ ਹੋ ਜਾਏਗੀ ਜੀ। ਠੀਕ ਹੈ ਜੀ, ਹਾਂਜੀ। ਔਰ ਪ੍ਰੋਫੈਸਰ ਸਾਹਿਬ, ਅਗਲਾ ਪ੍ਰਸ਼ਨ ਇਹ ਹੈ, ਲੇਕਿਨ ਲਿਸਟ ਬਹੁਤ ਲੰਬੀ ਹੈ, ਲਿਸਟ ਬਹੁਤ ਲੰਬੀ ਹੈ ਔਰ ਕੀ ਉਹ 22 ਜਿਹੜੇ ਜਿਨ੍ਹਾਂ ਦੇ ਉੱਪਰ ਕਾਰਵਾਈ ਦੀ ਗੱਲਬਾਤ ਕਰਦੇ ਉਹਦੀ ਕੋਈ ਲਿਸਟ ਉਹਨਾਂ ਨੇ ਆਪ ਜੀ ਨੂੰ ਦਿੱਤੀ ਹੈ ਸਰ? ਬਿਲਕੁਲ ਦਿੱਤੀ ਜੀ, ਬਿਲਕੁਲ ਦਿੱਤੀ, ਸਰਕਾਰ ਵੱਲੋਂ ਲਿਸਟ ਜਾਰੀ ਹੋ ਗਈ ਜੀ, ਕੱਲ ਨੂੰ ਪ੍ਰੈਸ ਵਿੱਚ ਵੀ ਆ ਜਾਏਗੀ। ਓਕੇ। ਔਰ ਸਰ, ਅੰਮ੍ਰਿਤ ਮਾਨ ਦੇ ਡੈਡੀ ਦਾ ਕਿੱਸਾ ਜਿਹੜਾ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ ਔਰ ਕਿਸ ਤਰ੍ਹਾਂ ਇੱਕ ਮਤਲਬ ਜੱਟ ਬਰਾਦਰੀ ਨਾਲ ਬਿਲੋਂਗ ਕਰਦੇ, ਕਿਸ ਤਰ੍ਹਾਂ ਸਰਕਾਰ ਨੂੰ ਧੋਖੇ 'ਚ ਰੱਖਿਆ ਐਜੂਕੇਸ਼ਨ ਡਿਪਾਰਟਮੈਂਟ ਨੂੰ, ਕੀ ਉਸ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਸਰ? ਹਾਂ ਬਿਲਕੁਲ, ਉਹਦਾ ਜਿਹੜਾ ਮਾਮਲਾ ਹੈ ਉਹ ਹਾਈ ਪ੍ਰੋਫਾਈਲ ਕੇਸ ਹੈ ਜੀ, ਬਕਾਇਦਾ ਮੀਟਿੰਗ ਦੇ ਵਿੱਚ ਡਿਸਕਸ਼ਨ ਹੋਈ। ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜੇ ਸਾਡੇ ਨੁਮਾਇੰਦੇ ਸੀ ਜੀ, ਉਹ 15 ਨੁਮਾਇੰਦੇ ਸੀਗੇ ਔਰ ਸਰਕਾਰ ਦੇ ਵੀ ਨੁਮਾਇੰਦੇ ਸੀ, ਕੰਸਰਨਡ ਆਫੀਸਰ, ਔਰ ਡਿਟੇਲ ਵਿੱਚ ਗੱਲਬਾਤ ਹੋਈ ਔਰ ਉਹਨਾਂ ਦੇ ਬਾਰੇ ਚ ਉਹਨਾਂ ਨੇ ਕਿਹਾ ਵੀ ਕੋਈ ਵੀ ਵਿਅਕਤੀ ਭਾਵੇਂ ਕਿੰਨੇ ਉੱਚ ਅਹੁਦੇ ਤੇ ਹੈ ਜਾਂ ਜੋ ਵੀ ਹੈ, ਜੇਕਰ ਉਹਨੇ ਗਲਤ ਕੰਮ ਕੀਤਾ ਤਾਂ ਉਹਦੇ ਤੇ ਮੁਕੱਦਮਾ ਔਰ ਕਾਰਵਾਈ ਹੋਏਗੀ, ਕਾਨੂੰਨੀ ਕਾਰਵਾਈ ਜੀ। ਔਰ ਪ੍ਰੋਫੈਸਰ ਸਾਹਿਬ, ਇੱਕ ਸਵਾਲ ਹੋਰ ਹੈ ਕਿ ਬਹੁਤ ਸਾਰੇ ਲੋਕਾਂ ਦੀ ਪਹੁੰਚ ਹੋ ਸਕਦੀ ਹੈ ਔਰ ਕਿੰਨੇ ਦਿਨ ਦਾ ਤੁਸੀਂ ਸਮਾਂ ਦਿੱਤਾ ਹੈ ਕਿ ਕਿੰਨੇ ਦਿਨ ਦੇ ਵਿੱਚ ਟੋਟਲ ਕਾਰਵਾਈ ਹੋਣੀ ਚਾਹੀਦੀ ਸਰ? ਗੌਰਮੈਂਟ ਨੇ ਸਾਡੇ ਕੋਲ 15 ਦਿਨ ਦਾ ਸਮਾਂ ਮੰਗਿਆ ਜੀ, 15 ਦਿਨ ਤੱਕ ਉਹ ਸਾਨੂੰ ਲਿਸਟ ਸਬਮਿਟ ਕਰਨਗੇ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਸਾਰੇ ਬੰਦੇ ਜਿਹੜੇ ਪੈਂਡਿੰਗ ਕੇਸਸ ਨੇ ਜੁੜੇ ਉਹ ਕਲੀਅਰ ਕਰ ਦਿੱਤੇ ਜਾਣਗੇ। ਇਹ ਧਰਨਾ ਜਾਰੀ ਰਹੇਗਾ ਜਾਂ ਮਤਲਬ ਜੀ ਧਰਨਾ ਜਾਰੀ ਹੈ, ਧਰਨਾ ਬਿਲਕੁਲ ਜਾਰੀ ਹੈ ਜੀ। ਇਸ ਵੇਲੇ ਅਸੀਂ ਧਰਨੇ ਦੇ ਵਿੱਚ ਬੈਠੇ ਹੋਏ ਹਾਂ, ਵੱਖ ਵੱਖ ਜਿਹੜੇ ਦਵਾਈ ਹੋਏ ਲੋਕ ਨੇ ਜੀ, ਉਹ ਸਾਰਾ ਕੰਮ ਉਵੇਂ ਚੱਲ ਰਿਹਾ। ਜਦੋਂ ਉਹ ਜਿਹੜੇ ਪੈਂਡਿੰਗ ਕੇਸਸ ਨੇ ਜਿਹਨੇ ਅਸੀਂ ਦਿੱਤੇ ਨੇ, ਜਿੰਨਾ ਚਿਰ ਤੱਕ ਉਹ ਕਲੀਅਰ ਨਹੀਂ ਹੁੰਦੇ ਧਰਨਾ ਉਵੇਂ ਜਾਰੀ ਰਹੇਗਾ। ਔਰ ਸਰ, ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਲੋਕਾਂ ਨੂੰ ਸਜ਼ਾ ਕੀ ਹੋਏਗੀ, ਕੀ ਇਹਨਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਜਾਣਗੀਆਂ ਐਸੀ ਸਮਾਜ ਦੇ ਬੱਚਿਆਂ ਵਾਸਤੇ ਜਿਹਨਾਂ ਦੇ ਹੱਕ ਖਾਦੇ ਹੈ, ਕੀ ਇਹਨਾਂ ਲੋਕਾਂ ਵਿੱਚ ਕੁਛ ਨਾ ਕੁਛ ਡਿਵਾਈਡ ਹੋਏਗਾ ਸਰ? ਬਿਲਕੁਲ ਬਿਲਕੁਲ, ਉਹ ਵਿਅਕਤੀ ਜਿਹੜੇ ਨੇ ਨੌਕਰੀ 'ਚ ਲੱਗੇ ਨੇ ਉਹ ਨੌਕਰੀ ਤੋਂ ਡਿਸਮਿਸ ਹੋਣਗੇ, ਉਹਨਾਂ ਤੋਂ ਬੈਨੀਫਿਟ ਜਿਹੜੇ ਨੇ ਉਹ ਵਾਪਸ ਲਏ ਜਾਣਗੇ, ਉਹਨਾਂ ਜੇ ਕੋਈ ਰਿਟਾਇਰ ਹੋ ਗਏ ਪੈਨਸ਼ਨ ਦੇ ਵੀ ਬੈਨੀਫਿਟਸ ਵਾਪਸ ਲਏ ਜਾਣਗੇ ਜੀ, ਔਰ ਸਜ਼ਾ ਵੀ ਉਹਨਾਂ ਨੂੰ ਦਿੱਤੀ ਜਾਏਗੀ ਅੰਡਰ ਸੈਕਸ਼ਨ 120B, 420 ਮਿਹਰਬਾਨੀ, ਤੁਸੀਂ ਏਵਨ ਪੰਜਾਬੀ ਚੈਨਲ ਨਾਲ ਗੱਲਬਾਤ ਕੀਤੀ ਹੈ ਸਰ, ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਵੈਰੀ ਮਚ। ਸੋ ਇਸ ਸਮੇਂ ਮੇਰੇ ਨਾਲ ਪ੍ਰੋਫੈਸਰ ਹਰਨੇਕ ਸਿੰਘ ਜੀ, ਜਿਨ੍ਹਾਂ ਨੇ ਪੂਰੇ ਦਾ ਪੂਰਾ ਇਸ ਜਾਲੀ ਸਰਟੀਫਿਕੇਟ ਬਣਾ ਕੇ ਜਿਹੜੇ ਐਸਸੀ ਦੇ ਇਹਨਾਂ ਲੋਕਾਂ ਨੇ ਨੌਕਰੀਆਂ ਕੀਤੀਆਂ, ਜਾਤੀ ਦੇ ਸਰਟੀਫਿਕੇਟ ਬਣਾ ਕੇ ਜਾਲੀ ਨੌਕਰੀਆਂ ਸਰਕਾਰ ਦੇ ਕੋਲੋਂ ਪੂਰੇ ਬੈਨੀਫਿਟ ਲਿੱਤੇ ਨੇ ਇਹਨਾਂ ਲੋਕਾਂ ਨੇ, ਉਹ ਲੋਕ ਅੱਜ ਆਪਣੀ ਖੈਰ ਮਨਾ ਰਹੇ ਨੇ, ਪਤਾ ਨਹੀਂ ਕਿੱਥੇ ਕਿੱਥੇ ਛੁਪ ਚੁੱਕੇ ਨੇ। 22 ਲੋਕਾਂ ਦੇ ਖਿਲਾਫ ਤੁਰੰਤ ਐਕਸ਼ਨ ਜਿਹੜਾ ਹੈ ਉਹ ਹੋ ਚੁੱਕਾ, ਉਹਦੀ ਲਿਸਟ ਵੀ ਸਵੇਰੇ ਆ ਜਾਏਗੀ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਲੋਕ ਨੇ, ਕਿੱਥੇ ਕਿੱਥੇ ਉਹ ਰਹਿ ਰਹੇ ਨੇ। ਔਰ ਵੱਡੀ ਗੱਲ ਇਹਨਾਂ ਨੇ ਜਿਹੜੀ ਕੀਤੀ ਹੈ ਕਿ ਉਹਨਾਂ ਦੇ ਜਿਹੜੇ ਬੈਨੀਫਿਟਸ ਹੈ ਹੁਣ ਤੱਕ ਲਿੱਤੇ ਆ ਉਹ ਸਾਰੇ ਜਿਹੜੇ ਸਰਕਾਰ ਨੇ ਸੀਲ ਕਰਨਗੇ, ਉਹਨਾਂ ਤੋਂ ਵਾਪਸ ਲੈਣਗੇ। ਬਹੁਤ ਵੱਡੀ ਕਾਰਵਾਈ ਜਿਹੜੀ ਆਉਣ ਵਾਲੇ 15 ਦਿਨਾਂ ਵਿੱਚ ਹੋਵੇਗੀ। ਇਹ ਸੀ ਹੁਣ ਤੱਕ ਦੀ ਅਪਡੇਟ, ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ ਏਵਨ ਪੰਜਾਬੀ ਟੀਵੀ ਦੇ ਨਾਲ।